ਹਾਂਜੀ ਦੋਸਤੋ, ਕਿਵੇਂ ਹੋ ਸਾਰੇ। ਅੱਜ ਤੁਹਾਨੂੰ ਫੇਰ ਦੁਖੀ ਮਨ ਵਾਲੇ ਦੱਸਣਾ ਪੈ ਰਿਹਾ ਕਿ ਆਪਣਾ ਬੀਟੈਕ ਚਿਕਨ ਬਾਰ ਇੱਕ ਵਾਰੀ ਫੇਰ ਬੰਦ ਹੋਣ ਜਾ ਰਿਹਾ ਹਨਾ। ਕੋਈ ਲਿਕਵਰ ਪਾਲਿਸੀ ਨਵੀਂ ਆ ਗਈ ਸਰਕਾਰ ਦੀ, ਜਿਹਦੀ ਵਜ੍ਹਾ ਕਰਕੇ ਆਪਾਂ ਇੱਥੇ ਹੁਣ ਸ਼ਾਪ ਓਪਨ ਨਹੀਂ ਕਰ ਸਕਦੇ। ਤੇ ਦੋਸਤੋ, ਜਿੰਨਾ ਚਿਰ ਤੁਹਾਡੇ ਭਰਾ ਨੂੰ ਕੋਈ ਨਵਾਂ ਕੰਮ ਜਾਂ ਨਵੀਂ ਸ਼ਾਪ ਨਹੀਂ ਮਿਲਦੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ, ਕਿਉਂਕਿ ਤੁਸੀਂ ਹੁਣ ਤੱਕ ਵੀ ਬਹੁਤ ਸਪੋਰਟ ਦਿੱਤੀ ਹੈ, ਮੈਨੂੰ ਬਹੁਤ ਪਿਆਰ ਦਿੱਤਾ। ਤੇ ਮੈਂ ਵੀ ਕੋਸ਼ਿਸ਼ ਕਰੂੰਗਾ ਕਿ ਜਿੰਨਾ ਜਲਦੀ ਹੋ ਸਕਦਾ ਤੁਹਾਡੇ ਮੂਹਰੇ ਇੱਕ ਨਵਾਂ ਕੰਮ ਲੈ ਕੇ ਆਵਾਂ, ਕਿਉਂਕਿ ਹਾਰਨਾ ਤਾਂ ਆਪਣੇ ਖੂਨ 'ਚ ਹੀ ਹੈ ਨਹੀਂ।